ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਈ ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ। ਅੱਜ ਦਾ ਵਲੋਗ ਆਪਾਂ ਕੁਛ ਵੀ ਸੋਚ ਕੇ ਨਹੀਂ ਸ਼ੂਟ ਕਰ ਰਹੇ ਵੀ ਆਪਾਂ ਕਿਤੇ ਜਾ ਰਹੇ ਹਾਂ ਜਾਂ ਕੁਛ। ਵੈਸੇ ਆਪਾਂ ਨੋਰਮਲੀ ਘਰ ਦਾ ਸ਼ੂਟ ਕਰ ਰਹੇ ਹਾਂ। ਦੇਖਦੇ ਹਾਂ ਤੁਹਾਨੂੰ ਕਿੱਦਾਂ ਦਾ ਲੱਗਦਾ ਹੈ। ਸਾਡੇ 12 ਹੋ ਚੁੱਕੇ ਆ ਤੇ ਇਹ ਹਜੇ ਤੱਕ ਬੈੱਡ ਤੋਂ ਨਹੀਂ ਹਿੱਲਿਆ ਹੈਗਾ। ਇਹ ਸਾਰੀ ਦਿਹਾੜੀ ਪਬਜੀ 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 ਇੱਚ ਹੀ ਬਸ। ਹੁਣ ਦੇਖੋ ਸ਼ਾਇਦ ਕੈਮਰੇ ਦੀ ਵਜ੍ਹਾ ਨਾਲ ਸ਼ਰਮ ਦਾ ਮਾਰਾ ਇਹ ਉੱਠ ਹੀ ਜਾਵੇ। ਪੂਰਾ ਦਿਨ ਇਹਦੇ ਕੰਨ 'ਤੇ ਹੈੱਡਫੋਨ ਲੱਗੇ ਹੁੰਦੇ ਆ ਅਤੇ ਸਾਰਾ ਦਿਨ ਇਹਦੀ ਪਬਜੀ ਚੱਲਦੀ ਹੁੰਦੀ ਆ ਬਸ। ਰਾਤ ਇਹ ਪੂਰੀ ਸੌਂਦਾ ਨਹੀਂ। ਰਾਤ ਕਦੀ ਚਾਹ ਬਣਾਏਗਾ, ਕਦੀ ਰੋਟੀ, ਕਦੀ ਕੁਛ, ਆਹ ਕੰਮ ਹੈ ਇਹਦੇ। ਹੁਣ ਦੇਖੋ ਸ਼ਰਮ ਦਾ ਮਾਰਾ ਉੱਠਿਆ ਨਾ। ਇਹ ਕੱਲ੍ਹ ਆਪਣੇ ਵਾਲਾਂ 'ਤੇ ਕਰਲ ਪਵਾ ਕੇ ਆਇਆ, ਨਿਊ ਸਟਾਈਲ। ਵਾਹ ਮੁੰਡਾ ਘੈਂਟ ਘੈਂਟ ਲੱਗਦਾ ਪਿਆ ਨਾ। ਉੱਠਦੇ ਸਾਰੀ ਡਿਮਾਂਡਾਂ ਸਟਾਰਟ ਹੋ ਗਈਆਂ ਕਿ ਕੜੀ ਦੇ ਨਾਲ ਚੌਲ ਖਾਣੇ ਆ। ਆ ਸੁੱਤੇ ਉੱਠ ਕੇ ਬ੍ਰਸ਼ ਕਰੀਦਾ ਪਹਿਲਾਂ, ਠੀਕ ਹੈ। ਛੇ ਉਹ ਤੁਹਾਨੂੰ ਦਿਖਾਇਆ ਨਾ ਹੁਣੇ ਬੈੱਡ ਤੇ ਪਿਆ ਸੀਗਾ ਝੂਠਾ। 6 ਵਜੇ ਦਾ ਉੱਠਿਆ ਇੱਥੇ। ਕਿੰਨੇ ਵਜੇ ਸੁੱਤਾ ਸੀਗਾ? ਨਹੀਂ ਦੱਸ ਨਾ ਕਿੰਨੇ ਵਜੇ? 12 ਵਜੇ ਨਹੀਂ ਸੁੱਤਾ। ਇਹ ਪੂਰੀ ਰਾਤ ਨਹੀਂ ਸੌਂਦਾ ਸੱਚੀ ਗੱਲ। ਜਦੋਂ ਦੇਖ ਲਓ ਇਹਨੇ ਦਰਵਾਜ਼ਾ ਖੋਲ੍ਹ ਕੇ ਕਦੀ ਕਿਚਨ 'ਚ, ਫਿਰ ਆਪਣੇ ਰੂਮ 'ਚ। ਚੰਗੀ ਆ ਆਪਾਂ ਕਿਚਨ ਇਹਦੇ ਰੂਮ ਦੇ ਲਾਗੇ ਕੀਤੀ ਆ, ਬਸ ਇਹਦੇ ਗੇੜੇ ਲੱਗਦੇ ਰਹਿੰਦੇ ਇੱਧਰੋਂ ਇੱਧਰ ਇੱਧਰੋਂ ਇੱਧਰ ਬਸ। ਹਾਂ ਸਾਡੇ ਘਰ ਅੱਜ ਬਣ ਰਹੀ ਹੈ ਕੜੀ, ਕੜੀ ਚਾਵਲ। ਇੱਧਰ ਪਕੌੜਿਆਂ ਦੀ ਤਿਆਰੀ ਹੁੰਦੀ ਪਈ ਹੈ। ਅੱਜ ਮਜ਼ਾ ਆ ਜਾਏਗਾ ਲੰਚ ਕਰਨ ਦਾ। ਢੱਡੀਏ ਜਲਦੀ ਜਲਦੀ ਪਕੌੜੇ ਬਣਾ, ਪਕੌੜੇ ਦਿਖਾਈਏ ਪਹਿਲਾਂ। ਮੰਮੀ ਕੜੀ ਚਾਵਲ ਕੌਣ ਬਣਾਉਂਦੇ? ਮੈਂ ਬਣਾਉਂਦੀ ਨਾ, ਹੈਨਾ। ਦਿਲ ਮੈਂ ਕਿੰਨਾ ਕੰਮ ਕਰਦੀ ਹਾਂ, ਇੰਨਾ ਦਿਲ ਸੱਚੀ ਗੱਲ ਆ। ਮੈਂ ਹੁਣ ਪਕੌੜੇ ਬਣਾਉਣ ਲੱਗੀ ਹਾਂ ਤੇ ਇਹਨਾਂ ਨੇ ਬਹਿ ਕੇ ਖਾਣੇ ਆ। ਤੇ ਮੈਂ 11 ਵਜੇ ਸੁੱਤੀ ਉੱਠੀ ਹੈ ਤੇ ਹੁਣ ਕੁੜੀ ਨੇ ਨਾਸ਼ਤਾ ਕੀਤਾ ਤੇ ਹੁਣ ਇਹਦੇ ਲੰਚ ਦੀ ਤਿਆਰੀ ਹੈ। ਮੈਂ ਚਾਹ ਪੀਂਦੀ ਝੂਠ ਬੋਲਦੀ ਚਾਹ ਪਿੱਛੇ ਕਦੋਂ ਸੱਚੀ ਗੱਲ ਹੈ। ਮੈਂ ਬਹੁਤ ਚਾਹ ਪੀਂਦੀ ਹਾਂ। ਮੈਨੂੰ ਸਾਰੇ ਬੜਾ ਟੋਕਦੇ ਆ ਕਿ ਨਾ ਇੰਨੀ ਚਾਹ ਪੀਆ ਕਰ, ਬਟ ਮੈਂ ਪੀਨੀ ਪੀਨੀ ਆ। ਸਵੇਰੇ ਤੇ ਇੱਕ ਗਲਾਸ ਵੱਡਾ ਚਾਹ ਦਾ ਨਾ ਨਾ ਮਿਲੇ ਤੇ ਕਲੇਸ਼ ਹੋ ਜਾਂਦਾ, ਕਲੇਸ਼ ਹੁੰਦਾ। ਹੁਣ ਪਕੌੜੇ ਮੰਮੀ ਪਕੌੜਿਆਂ ਨਾਲ ਚਾਹ ਬਣਦੀ ਹੈ। ਪਕੌੜਿਆਂ ਨਾਲ ਪੈਣ ਕੜੀ ਚ ਪਾਣੇ ਆ। ਹਾਏ ਯਾਰ ਥੋੜੇ ਜਿਹੇ ਦੇ ਦੇ ਮੈਨੂੰ ਖਾਣ ਲਈ, ਇੱਕ ਦੋ ਟੇਸਟ ਵਾਸਤੇ। ਤੂੰ ਮੈਨੂੰ ਕੜੀ ਚ ਨਾ ਦੇਈ ਪਕੌੜੇ ਲੈਣ ਨੂੰ। ਨਹੀਂ ਤੂੰ ਬਣਾ ਲੈ, ਮੈਨੂੰ ਪਤਾ। ਹਾਂਜੀ ਪਕੌੜੇ ਬਣ ਚੁੱਕੇ ਆ। ਸਮਝਦੇ ਹਾਂ ਪਕੌੜੇ, ਮੈਂ ਮੰਗਦੇ ਆ ਦੇਖਾ, ਮੰਗਦੀ ਵੀ ਦੇ ਲਓ ਮੰਮੀ ਪਕੌੜੇ। ਫਾਈਨਲੀ ਪਕੌੜੇ ਮਿਲ ਚੁੱਕੇ ਆ, ਹੁਣ ਆਪਾਂ ਆਰਾਮ ਨਾਲ ਬਹਿ ਕੇ ਖਾਂਦੇ ਆ। ਨਾਨੇ ਓਏ ਪਕੌੜੇ ਖਾਣੇ ਆ ਜਾ, ਆ ਦੇਖ ਆਲੂ ਪਿਆਜ਼ ਵਾਲੇ ਪਕੌੜੇ ਆ ਜਾ। ਵਾਹ ਚਾ ਹੁਣ ਆ ਜਾ ਖਾ ਲਾ ਵੀ ਨਹੀਂ ਪਸੰਦ। ਇਹ ਤੇ ਨਖਰੇ ਹੀ ਮਾਰਦਾ ਰਹਿੰਦਾ ਹਰ ਇੱਕ ਚੀਜ਼ ਨੂੰ। ਮੈਂ ਆ ਨਹੀਂ ਖਾਂਦਾ, ਮੈਂ ਉਹ ਨਹੀਂ ਖਾਂਦਾ, ਇਹਨੇ ਖਾਣਾ ਪਤਾ ਨਹੀਂ ਕੀ ਆ। ਸਹੀ ਗੱਲ ਆ, ਬਰਗਰ ਇਹ ਵੋ ਚੀਜ਼ਾਂ ਤੋਂ ਨਾ ਉਹ ਬੜੀ ਜਲਦੀ ਖਾਣੀਆਂ ਨੇ। ਆਦਰਾ ਆ ਦੇਖੋ ਆਲੂ ਆਲੂ ਚੁਣ ਕੇ ਖਾਣਾ, ਆਲੂ ਆਲੂ ਚੁਣ ਕੇ ਖਾਣਾ। ਬੜੇ ਨਖਰੇ ਆ ਸੱਚੀ ਇਹਦੇ ਵਿੱਚ। ਪਿਆਜ਼ ਇਹਨੇ ਖਾਣਾ ਹੀ ਨਹੀਂ, ਮਤਲਬ ਅੱਜ ਤੱਕ ਇਹਨੇ ਪਿਆਜ਼ ਹੀ ਨਹੀਂ ਖਾਧਾ। ਪਿਆਜ਼ ਅਲੱਗ ਕੱਢ ਦਿੰਦਾ। ਬਾਹਮਣ ਜਾਪਤ ਨਹੀਂ ਕਿੱਥੋਂ ਆ ਗਿਆ ਸਾਡੇ ਘਰ 'ਚ। ਲੜੋ ਆ ਪਾਰਸਲ ਤਾਂ ਲੜੀ ਜਾਂਦੇ ਫਿਰ ਦੋਨੇ ਵਿਚਾਰੇ ਵੀ। ਪਾਰਸਲ ਖੋਲ੍ਹਣ ਦਾ ਬੜਾ ਮਜ਼ਾ ਹੁੰਦਾ ਮੰਮੀ ਤੇ ਬਾਬਾ। ਉਹ ਸੱਚੀ ਗੱਲ ਹੈ, ਡੇਲੀ ਮੰਮੀ ਦਾ ਕੋਈ ਨਾ ਕੋਈ ਪਾਰਸਲ ਆਉਂਦਾ। ਇੰਨੇ ਪਾਰਸਲ ਮੰਗਾਉਂਦੀ, ਇੰਨੇ ਖੁਦ ਹੀ ਇਹਨੂੰ ਚੇਤਾ ਭੁੱਲ ਜਾਂਦਾ ਕਿ ਮੈਂ ਮੰਗਾਇਆ ਕੀ ਹੈ। ਤੁਹਾਨੂੰ ਦਿਖਾ ਕੀ ਹੈ
डेढ़ बजे उठ के आ गई उपर सही गल चलो करो वापस हूं मेरी केड़ी ननू आ मेरी पुत मम्मी इनी भुखी है कोई हिसाब नहीं कोई चीज देके राजी नहीं है पकौड़िया दुआले हो गई नहीं बहुत पंगे लैंदा अज इन्हें छुट्टी है तो इन्हें सारे तंग कर देना खास करके अपनी मासी नू लागे जुड़ के करी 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 हाथ दी है ना टंगी जेड़े पागल सारे साढ़े घर कट्ठे हुए बस कर भरावा टेके बह जा अज एदा मतलब ये नहीं छुट्टी है तो तू सानू दुखी कर दवें इत्थे आ चा फिर मेरे को आ इधर आ मेरी जान है ए मम्मा दी जान है ए लड्डू मम्मा दी जान देख लो पर तंग बहुत करदा मैनू बहुत ज्यादा करना पैंदा ना क्यों तनख्वाह मिलदी है जिद की मम्मा मैं कर्ल पवाने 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 चलो मेरे मैं कल गई ए कर्ल पवा के लैके अज इन मम्मा तो बहुत प्यार आंदा पिया मेनू लगन दिया कि दाल च कुछ काला मेनू कुछ चाहिए दाल च काला नहीं दाल पूरी पूरी काली है जिदा काली दाल नहीं होंदी अच्छा मतलब कि अज मेरे को की ठगिया जाना जुत्ती है ना ये स्मार्ट वॉच हजे नहीं मिलनी तेन दसना भी है नहीं जो मैं लेके आनी तेन सरप्राइज देना ठीक है चल फिर ज्यादा प्यार ना कर परियो क्रिस्टियानो रोनाल्डो पागल हो गया है क्रिस्टियानो रोनाल्डो सच्ची पागल हो गया है नैंसी आ गई नैंसी मेरा बच्चा मेरा लड्डू इधर आ इधर आ मेरा पोत ओए ਇਹ ਬਾਅਦ ਵਿੱਚ ਮੁੱਕਰ ਜਾਂਦਾ ਕਿ ਮੈਂ ਪਬਜੀ ਨਹੀਂ ਖੇਡਦਾ ਆ ਦੇਖ ਲਓ ਵੀਡੀਓ ਬਣਾਉਂਦੀ ਵੀ ਬੰਦ ਹੀ ਇਹ ਸੱਚੀ ਗੱਲ ਹੈ ਪੂਰਾ ਦਿਨ ਪਬਜੀ ਪਬਜੀ ਵਿੱਚ ਬੰਦਾ ਮਾਰਨ ਤੱਕ ਜਾਂਦਾ ਕੱਲ ਮੈਂ ਰੂਮ 'ਚ ਇਹਦੇ ਆ ਗਈ ਇਹਨੇ ਇੰਨੀ ਬਕਵਾਸ ਕੀਤੀ ਕਹਿੰਦਾ ਬਸ ਲਾਈਟ ਬੰਦ ਕਰਕੇ ਬਾਹਰ ਨਿਕਲ ਜਾ ਮੇਰਾ ਸੀਰੀਅਸ ਮੈਚ ਲੱਗਾ ਤੇ ਬਾਅਦ ਵਿੱਚ ਮੁੱਕਰ ਜਾਂਦਾ ਕਿ ਨਾ ਮੈਂ ਇਹ ਨਹੀਂ ਖੇਡਦਾ ਪਬਜੀ ਕੀ ਖਾਂਦੇ ਪਏ ਹੋ चादर झाड़ के बछा दी पर मैं फोन चार्ज करके निकल जाना खिसक जाना ਪੈਰ ਲੰਮੇ ਸਰਾ
ਕਹਿੰਦੀ ਇਧਰ ਆ ਪਹਿਲਾਂ ਲਿਪ ਕਿਸ ਕਰ ਯਾਰ ਇਹ ਤਾਬਲੀ ਹੋਈ ਗਈ ਹਾਏ ਰੱਬਾ ਬਸ ਯਾਰ ਦੇ ਲੋ ਕਿਦਾਂ ਕੁੱਤੇ ਨੂੰ ਚੱਪੀਆਂ ਪਾ ਦਿਆ ਚਲਾਕ ਹੈ ਰੋਟੀ ਦੇ ਲਾਲਚ ਨੂੰ ਜਾਣ ਦੀ ਜੇ ਇਹਨੂੰ ਕਹਿਤਾ ਅਸੀਂ ਇਹਨੂੰ ਨਵਾਉਣਾ ਫਿਰ ਇਹਨੇ ਨਹੀਂ ਜਾਣਾ ਡੀਡੀ ਠਹਿਰੇ ਆਹ ਦੇਖੋ ਮੋਟੋ ਕੀ ਕਰਨ ਦੀ ਇੱਥੇ ਕੁਰਸੀ ਤੇ ਚੜ ਕੇ ਬਹਿ ਗਈ ਉਧਰ ਉੱਠ ਕੇ ਤੇ ਬ੍ਰਸ਼ ਕਰ ਤੇ ਨਹਾ ਠੀਕ ਹੈ ਐਵੇਂ ਚੱਲ ਨੈਨਸੂ ਚੱਲ ਨਾ ਮੈਨੂੰ ਨਵਾ ਦੇਖੀ ਦੇਖਦੇ ਨਾ ਮੈਨੂੰ ਨਵਾਜ ਮਾਰ ਨਵ ਧੁੱਪ ਬੜੀ ਹੈ ਯਾਰ ਸਹੀ ਹੈ ਤੂੰ ਤਾਂ ਹਰਮਨੇ ਦੀਆਂ ਪੱਪੀਆਂ ਵੀ ਲੈਣੀਆਂ ਹੁੰਦੀਆਂ ਤਾਂ ਹੀ ਬਰੱਸ਼ ਕਰਾਉਂਦੇ ਇਹਨੂੰ ਬੰਦ ਕਰ ਹਮੂੰ ਖਾ ਲਈ ਬਾਅਦ ਖਾ ਲਈਆਂ ਲੱਡੂ ਤੂੰ ਵੀ ਕੁਛ ਕਰ ਲਾ ਤੂੰ ਵੀ ਕੋਈ ਕੰਮ ਕੁੰਮ ਕਰ ਲਿਆ ਕਰ ਪੁੱਤ ਚੱਲ ਜਾ ਕਰਾਂਗੇ ਕੀ ਕਰ ਚੱਲ ਜਾ ਕਰੇਗਾ ਹਾਏ ਰੱਬਾ ਸਹੀ ਗੱਲ ਆ ਬਾਕੀ ਐਂਡ ਕਰਾਉਂਦਾ ਹੈ ਵੀ ਨੈਨਸੀ ਦਾ ਬ੍ਰਸ਼ ਹੋ ਗਿਆ ਡਨ ਉਹ ਦੇਖ ਲਓ ਖਿਸਕ ਗਈ ਇਹਨੂੰ ਪਤਾ ਹੁਣ ਨਹਾਉਣਾ ਪੈਣਾ ਇਹ ਕਹਿੰਦੇ ਸਾਡੇ ਕੁੱਤੇ ਨੀ ਮਾਰੇ ਦਲਿੱਦਰ ਸਾਡੇ ਬੰਦਿਆਂ ਵਰਗੇ ਹੀ ਹਾਏ ਹਾਏ ਦਲਿੱਦਰੀ ਆ ਆਹ ਇਹਨੇ ਤਾਂ ਅੱਜ ਸਵੇਰੇ ਨਹਾ ਲਿਆ ਵੈਸੇ ਚਲੋ ਬੈਟ ਫੜਿਆ ਮਾਰ ਵੀ ਦੋ ਹਾਂ ਅੱਜ ਨੈਨਸੀ ਦੇ ਹੱਥ ਪੈਰ ਟੁੱਟਣਗੇ ਨਹੀਂ ਸੱਚ ਮੰਮਾ ਨੇ ਤੇ ਛੱਕਾ ਮਾਰਨਾ ਹੀ ਬਾਉਂਡਰੀ ਤੋਂ ਬਾਹਰ ਜਾਣੀ ਬੋਲ ਬਕਵਾਸ ਯਾਰ ਮੇਰੀ ਬੇਇੱਜ਼ਤੀ ਕਾਤੇ ਕਰਦਾ ਏਦਾਂ ਬਾਣੀ ਦੇ ਤਾਂ ਪੱਟ ਦੇ ਅੜ ਛੁੜ ਲੱਗਣਾ ਹੀ ਬਾਣੀ ਦੇ ਚਿੱਥੜੇ ਵੀ ਨੀ ਲੱਭਣੇ ਚਿੱਥੜੇ ਉੱਡ ਜਾਣੇ ਬਹੁਤ ਜ਼ੁਬਾਨ ਚੱਲਦੀ ਆ ਕੰਟਰੋਲ ਕਰ ਲਾ ਆਪਣੀ ਜ਼ੁਬਾਨ ਤੇ ਉਹ ਕਾਮੇਡੀ ਤੇ ਹੋਣੀ ਚਾਹੀਦੀ ਨਾ ਹਮ ਪੱਟ ਦੇ ਅੜ ਛੁੜ ਬਾਣੀ ਆ ਫੜ ਬਾਣੀ ਮੇਰੇ ਭਰੋਸੇ ਛੱਡ ਕੇ ਗਿਆ ਸੀਗਾ ਕਿ ਗਗਨ ਨੇ ਚਾਦਰ ਵਿਛਾ ਦੇਣੀ ਆ ਪਰ ਗਗਨ ਬਹੁਤ ਢੀਠ ਆ ਹੁਣ ਵਿਚਾਰਾ ਆਪ ਹੀ ਚਾਦਰ ਵਿਛਾਣ ਦਿਆ ਉਹ ਸਿਰਫ ਇਹ ਦਿਹਾੜੀ ਚਾਹ ਕੰਮ ਕਰਦਾ ਆਪਣੀ ਚਾਦਰ ਵਿਛਾਣੀ ਤੇ ਪਬਜੀ ਬਸ ਇਸ ਤੋਂ ਇਲਾਵਾ ਇਹਦੇ ਕੋਈ ਕੰਮ ਨਹੀਂ ਆ ਆਪਣਾ ਰੂਮ ਸਾਫ ਕਰਨ ਵਾਲੇ ਖਲਾਰਾ ਦੇ ਕਿੱਦਾਂ ਕੱਪੜੇ ਕੱਪੜੇ ਸੁੱਟੇ ਗਰਮ ਕੱਪੜੇ ਸਾਂਭ ਕਿਹਦੇ ਮੇਰੇ ਨੀ ਹੈਗੇ ਮੈਂ ਸਾਰੇ ਆਪਣੇ ਗਰਮ ਕੱਪੜੇ ਉਹ ਕਰ ਦਿੱਤੇ ਆ ਤੇ ਉੱਪਰ ਫੁੱਲ ਪੱਖਾ ਛੱਡਿਆ ਹੁੰਦਾ ਤਾਂ ਆਪਣੇ ਸਾਰੇ ਕੱਪੜੇ ਚੱਕ ਕੇ ਤੇ ਸੁੱਟ ਗਰਮ ਕੱਪੜੇ ਸੱਟ ਤੇ ਬਾਕੀ ਕੱਢ ਕਿਸੇ ਨੇ ਨੀ ਕੱਢ ਰਿਹਾ ਕਿ ਤੂੰ ਵੀ ਕੱਢਣੇ ਆ ਗਏ ਕੁੜੀ ਬਹੁਤ ਕੰਮ ਕਰਦੀ ਆ ਨਹੀਂ ਇਹਦਾ ਕੰਮ ਕਰਨ ਦਾ ਸਟਾਈਲ ਦੇਖੋ ਹੈਡਫੋਨ ਲਾ ਕੇ ਨਾਲ ਫਿਰ ਭਾਂਡੇ ਧੋਣੇ
ਮਾੜਾ ਦਿਖਾਈ ਮੂੰਹ ਇਦਾਂ ਦਿਖਾਈ ਦਿਖਾਈ ਮਾੜਾ ਮੂੰਹ ਦਿਖਾਈ ਮਾੜਾ ਜਿਹਾ ਮੂੰਹ ਓਏ ਬਾਬਾ ਬੜੀ ਪੱਕੀ ਦੇ ਲਾ ਤੇ ਉਹ ਚ ਜਾਨ ਕਿੰਨੀ ਆ ਚਲੋ ਠੀਕ ਹੈ ਆਪਾਂ ਵਲੌਗ ਦੀ ਕਰਦੇ ਹਾਂ ਇੱਥੇ ਐਂਡਿੰਗ ਤੁਹਾਨੂੰ ਪੂਰਾ ਦਿਨ ਦੱਸਿਆ ਕਿ ਆਪਾਂ ਕਿਹੜੀ ਕਿਹੜੀ ਮਸਤੀ ਕਿੱਦਾਂ ਕੀਤਾ ਸਾਰਾ ਕੁਛ ਜੋ ਵੀ ਦੱਸਿਆ ਕਰਦਾ ਅੱਜ ਵਲੌਗ ਸ਼ੂਟ ਕੀਤਾ ਆ ਅਤੇ ਨੈਕਸਟ ਵਲੌਗ ਆਪਾਂ ਕਿਤੇ ਬਾਹਰ ਜਾਵਾਂਗੇ ਘੁੰਮਣ ਫਿਰ ਕਿਉਂਕਿ ਅਜੇ ਬੱਚਿਆਂ ਦੇ ਇਗਜ਼ਾਮ ਚੱਲ ਰਹੇ ਆਪਾਂ ਬਾਹਰ ਕਿਤੇ ਜਾ ਵੀ ਨਹੀਂ ਪਾ ਰਹੇ ਹੈਗੇ ਕਿਉਂਕਿ ਤਾਂ ਤੁਹਾਨੂੰ ਪਤਾ ਬੱਚਿਆਂ ਦੀ ਪੂਰੇ ਸਾਲ ਦੀ ਸਟੱਡੀ ਦਾ ਥੋੜ੍ਹਾ ਹੋ ਜਾਂਦਾ ਆ ਅਤੇ ਚਲੋ ਕੋਈ ਨਹੀਂ ਆਪਾਂ ਨੈਕਸਟ ਕਿਤੇ ਬਾਹਰ ਜਾ ਕੇ ਜ਼ਰੂਰ ਵਲੌਗ ਸ਼ੂਟ ਕਰਾਂਗੇ ਅਤੇ ਇਹ ਵੀ ਘਰ ਦਾ ਵਲੌਗ ਵੀ ਸਾਨੂੰ ਦੱਸਿਓ ਕਿੱਦਾਂ ਦਾ ਲੱਗਾ ਅਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ ਲਾਈਕ ਕਮੈਂਟ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰਨਾ ਹੈ ਤੁਸੀਂ ਚਲੋ ਠੀਕ ਹੈ ਬਾਏ ਬਾਏ ਮਿਲਦੇ ਹਾਂ ਨੈਕਸਟ ਵਲੌਗ 'ਚ।